ਆਏ ਸ੍ਰੀ ਜਤ ਪਦ ਨਿਰਭੇਰ ਕੈ ਸੋ ਤਹਿ ਦਇਓ ਗਰਾਏ ਅਸ ਵਿਚਾਰ ਸੰਗ ਹੀ ਹਨੇ ਦੋਹਰਾ ਪਾਪਿਆ ਦਾ ਭੂ ਪਇਓ ਔਰ ਗਦਾ ਤਾ ਵਿਚਾਰ ਸਿਆਮ ਭਨੈ ਸੰਗ ਏਕ ਹੀ ਘਾਏ ਪਇਓ ਬਿਸਮ ਭਾਰ ਤੋਡਕ ਛੰਦ ਜਬ ਸਿੰਧ ਜਰਾ ਬਿਸਮ ਭਾਰ ਪਇਓ ਗਹਿ ਕੇ ਤਵ ਸ੍ਰੀ ਕਰਨ ਸਿਆਮ ਲਇਓ ਗਹਿ ਕੈ ਤੇਹ ਕੋ ਇਹ ਭਾਂਦ ਕਹਿਓ ਪੁਰਖਤ ਹੀ ਜੜ ਜੁਦ ਚਾਹਿਓ ਦੋਹਰਾ ਹਲੀ ਬਾਜ ਕਾਨ ਕੁਸੋ ਕਾਟ ਤੋ ਅਬ ਸੀਸ ਇਹ ਮੁਸਲੀ ਧਰ ਕਹਿਓ ਆਏ ਜੋ ਜੀਵਤ ਛੱਡ ਹੋ ਤੋ ਇਹ ਡਰਾਰ ਮਚਾਏ ਜਰਾ ਸਿੰਧ ਬਾਸ ਵਈਆ ਸੁਧ ਲੈ ਤਾ ਭੂਪ ਡਰਾ ਤੁਰ ਹੈ ਤਾ ਸ਼ਤਰ ਸਿਆਮ ਕੇ ਪਾਏ ਪਰਿਓ ਬਦ ਮੋਰੋ ਕਰੋ ਨਾ ਆਪੇ ਪ੍ਰਭ ਜੂ ਨਾ ਲਹਿਓ ਤੁਮਰੇ ਬਲ ਭੂਪ ਪਰਿਓ ਇਹ ਭਾਂਤ ਪਾਓ ਕਗੀ ਆਦ ਕਨੋ ਨਿਰਪਤਵਾ ਸਰਨਾਗਤ ਐਸੇ ਰਰਿਓ ਕਬ ਸਿਆਮ ਕਹਿ ਇਹ ਭੂਪ ਕੀ ਦੇਖ ਦਸਾ ਕਰੁਣਾ ਨਿਦ ਲਾਜ ਭਰਿਓ ਕਾਨ ਜੁ ਬਾਜ ਹਲੀ ਸੋ ਤੋਡਕ ਛੰਦ ਇਹ ਦਾਇਰੇ ਹਲੀ ਕਹਿਓ ਸ਼ੋਰ ਅਬੈ ਮਨ ਤੇ ਤਜ ਕ੍ਰੋਧ ਕੀ ਬਾਤ ਸਬੈ ਕਹਿਓ ਕਿਉਂ ਹਮ ਸੋ ਇਹ ਜੂਝ ਜਾਇਓ ਤਬ ਜਾਓ ਹੱਸ ਕਹਿ ਜਦ ਰਾਏ ਕਹਿਓ ਸੋਰ ਠਾ ਵੱਡੋ ਛਤਰ ਜੋ ਹੋਏ ਤਾਜ ਸਹਿਤਰਨ ਪਾਇਨ ਪਰੈ ਨੈਕਨ ਕਰ ਚਿਤ ਰੋਹੇ ਵੱਡੇ ਨਾ ਬਦ ਤਾਕ ਕਰਤ ਦੋਹਰਾ ਜਰਾ ਸਿੰਧ ਕੋ ਸ਼ੋਰ ਪ੍ਰਭ ਕਹਿਓ ਕਹਾ ਸੁਨ ਦੇਹੋ ਜੋ ਬਤੀਆ ਤੁਹ ਸੋ ਕਹੋ ਤੁਮ ਤਿੰਨ ਸੋ ਚਿਤ ਦੇਹੋ ਸਵਈਆ ਰੇ ਨਿਰਪ ਅਨਿਆਇ ਸਦਾ ਕਰਿਓ ਦੁਖ ਦੈ ਕੇ ਅਨਿਆਇ ਨ ਅਨਾਥ ਦੀਜੋ ਔਰ ਜਿਤੇ ਜਨ ਹੈ ਤਿੰਨ ਦੈ ਕਾਸ਼ ਕਹਿ ਕੇ ਕਿਰਪਾ ਸਭ ਤੇ ਜਸ ਦੀਜੋ ਵਿਪਨ ਸੇਵ ਸਦਾ ਕਰਿਓ ਦਗ ਬਾਜਨ ਜੀਵਤ ਜਾਨ ਦੀਜੋ ਯੋ ਹਾਮਾ ਸੋ ਸੰਗ ਸਤਨ ਕੋ ਕਬ ਹੋ ਰਿਸ ਮਾਨ ਕੇ ਜੋਧਨ ਕੀਜੋ ਦੋਹਰਾ ਜਰਾ ਸਿੰਧ ਸਿਰ ਨਾਇ ਕੈ ਧਾਮ ਕਹਿ ਪਛਤਾਏ ਇਤ ਵੈ ਆਏ ਸਿਆਮ ਜੂ ਹਰਖ ਹੀਏ ਹੁਲਸਾਏ ਇਤ ਸ੍ਰੀ ਬਚਿੱਤਰ ਨਾਟ ਗ੍ਰੰਥ ਕ੍ਰਿਸ਼ਨ ਅਵਤਾਰੇ ਜਰਾ ਸਿੰਧ ਪਕਰ ਕੈ ਸੂਰ ਬੋ ਧਿਆਇ ਸਮਾਪਤ ਚਾਪਈ ਸੁੰਦ ਜੀਤ ਫੂਲੇ ਸਭ ਆਵਹਿ ਨਿਰਪਸ਼ੋਰ ਸੁਨ ਸੀਸ ਟੁਰਾਵਹਿ ਜਾਤੇ ਆਉ ਸਭਨ ਕਾ ਡਰਿਓ ਕਹਿਤ ਸਿਆਮ ਕੱਢ ਕਾਰਜ ਕਰਿਓ ਸਵਈਆ ਕਾਰਜ ਕੀਓ ਲਰਕਾਹੂ ਕੋ ਸਿਆਮ ਜੀ ਐਸੋ ਬਲੀ ਤੁਮਰੇ ਕਰ ਆਇਓ ਸ਼ੋਰ ਦਇਓ ਕਰਕੇ ਕਰੁਣਾ ਤਿਨ ਕਾਢ ਦਇਓ ਪੁਰ ਤੇ ਫਲ ਪਾਇਓ ਐਸੋ ਅਜਾਨਨ ਕਾਮ ਕਰੈ ਜੋ ਕੀਓ ਹਰਤੈ ਕਹਿਓ ਸੀਸ ਟੁਰਾਇਓ ਛਾੜ ਦਇਓ ਨ ਜੀਤ ਅਬੈ ਅਰ ਔਰ ਚਮੂ ਬਹੁ ਲੈਣ ਪਿਠਾਇਓ ਸਵਈਆ ਇਹ ਕਹਿ ਮਥੁਰਾ ਕੋ ਚਲੋ ਇੱਕ ਫੇਰ ਕਹਿ ਨਿਰਪ ਲੈ ਦਲ ਐ ਸਿਆਮ ਕਹਿ ਤੇ ਕੇ ਸਭ ਸੰਗ ਕਹੋ ਭੱਟ ਕੌਣ ਸਜੂਝ ਮਚਾ ਹੈ ਔਰ ਕਦਾਂਜ ਕੋ ਹੱਠ ਠਾਨਕ ਜੋ ਲਰ ਹੈ ਤੋ ਜੀਤਨ ਐ ਹੈ ਤਾਤੇ ਨ ਧਾਇ ਤਸ ਪੁਰ ਮੈਂ ਬਿੰਦਨਾ ਜੋ ਲੇਖ ਲਿਖਿਓ ਸੂ ਹਵੈ ਹੈ ਸਵਈਆ ਛੱਡ ਭੂਪਤ ਕੋ ਸੁਨ ਕਹਿ ਸਭ ਹੀ ਮਨ ਜਾਦ ਉਤਰਾਸ ਭਰੇ ਨਿਧ ਨੀਰਕ ਭੀਤਰ ਜਾਇ ਬਸੇ ਮੁਖ ਤੇ ਸਭ ਐਸ ਚਲੇ ਸੁ ਰਰੇ ਕਿਨਹੂ ਨਹੀਂ ਸਿਆਮ ਕਹਿ ਆਪਣੇ ਪੁਰ ਕੀ ਪੁਨ ਔਰ ਕਉ ਪਾਏ ਧਰੇ ਆਤ ਹੀ ਹੈ ਡਰੇ ਬਲਵੰਤ ਖਰੇ ਬਿਨ ਆਜੁਗ ਹੀ ਸਭ ਮਾਰ ਮਰੇ ਸਵਈਆ ਸਿੰਧ ਜਾਏ ਖਰੇ ਬੈ ਜਾਮ ਜੋ ਸਿੰਧ ਹੁਤੇ ਸੋ ਕਿਸ਼ੂ ਕਰ ਚਾਹਿਓ ਸ਼ੋਰ ਕਹਿ ਪੂ ਸ਼ੋਰ ਦਈ ਤਿਨ ਕੇ ਧਨ ਕੋ ਜੇ ਲਓ ਸਰ ਬਾਹਿਓ ਕੰਚਨ ਕੇ ਗ੍ਰਹਿ ਕਰ ਦੀਏ ਤਿਆਰ ਭਲੇ ਕਿਨੂ ਤਿਨ ਕੌਣ ਅਚਾਹਿਓ ਐਸੇ ਕਹਿ ਸਭੀ ਆਪਣੇ ਮਨ ਤੈ ਪ੍ਰਭ ਜੂ ਸਭ ਕੋ ਦੁਖ ਦਾਹਿਓ ਸਵਈਆ ਜੋ ਸਨਕਾਦਿਕ ਕਹਿ ਰਹਿ ਸੇਵਕਨੀ ਤਿਨ ਕੇ ਹਰ ਹਾਥ ਨਿਆਏ ਪੂਜਤਹਿ ਬਹੁਤੇ ਹਿਤ ਕਹਿ ਤਿਨ ਕੋ ਮੁਨ ਪਾਹਨ ਮੈਂ ਸਹਿ ਪਾਏ ਔਰ ਕਨਿਓ ਮਿਲ ਬੇਦਨ ਕੇ ਮਤ ਕਹਿ ਮੈਂ ਕਬ ਸਿਆਮ ਕਹਿ ਠਹਿਰਾਏ ਤੇ ਕਹਿ ਇਹਾਂ ਹੀ ਹੈ ਪ੍ਰਭ ਜੀ ਜਬ ਕੰਚਨ ਕੇ ਗ੍ਰਹਿ ਸਿਆਮ ਬਣਾਏ ਸਵਈਆ ਸਿਆਮ ਬਣੇ ਸਭ ਸੂਰ ਨੂੰ ਸੋ ਮੁਸਕਾਏ ਹਲੀ ਇਹ ਭਾਂਤ ਉਚਾਰਿਓ ਜਾ ਕੋ ਲਹਿਓ ਨਾ ਕਛੂ ਤੁਮ ਭੇਦ ਅਰੇ ਇਹ ਚੌਦੇ ਲੋਕ ਸਵਾਰਿਓ ਜਾਹੀ ਹਨਿਓ ਦਸ ਕੰਧ ਮੁਰਾਰ ਸੁਬਾਹ ਇਹੀ ਬਾਗੋ ਪੁਰ ਮੁਖ ਫਾਰਿਓ ਔਰ ਸੁਨੋ ਅਰਦਾਨ ਵਸੰਖ ਬਲੀ ਇਹ ਏਕ ਗਦਾ ਹੀ ਸੋ ਮਾਰਿਓ ਸਵਈਆ ਹਜ਼ਾਰ ਹੀ ਬਰਖ ਹੀ ਲਰਕੈ ਮਦ ਕੀਟ ਬਕੇ ਕੱਢ ਤੇ ਜਿਉ ਕਾਢਿਓ ਔਰ ਜਬ ਨਿਧ ਨੀਰ ਮਥਿਓ ਤਬ ਦੇਵਨ ਰਸ਼ ਕਰੀ ਸੁਖ ਬਾਢਿਓ ਰਾਵਣ ਇਹੀ ਹਨਿਓ ਰਨ ਮੈਂ ਹਨ ਕਹਿ ਤਿਹ ਕੇ ਔਰ ਮੈਂ ਸਰ ਗਾਢਿਓ ਔਰ ਕਨੇ ਹਮ ਉਪਰ ਭੀਰ ਪਰੀ ਤੋ ਰਹਿਓ ਰਨ ਖੰਭ ਸੋ ਗਠਾਂਡਿਓ ਔਰ ਸੁਨੋ ਮਨ ਲਾਏ ਸਭੈ ਤੁਮਰੇ ਹਿਤ ਕੰਸ ਕੇ ਭੂਪ ਪਿਸ਼ਾਰੇ ਔਰ ਹਨੇ ਤੇ ਬਾਜ ਕਨੇ ਗਜਮਨ ਮੂਲ ਤੇ ਰੁਖ ਉਖਾਰੇ ਔਰ ਜਿਤੇ ਹਮ ਪੈ ਮਿਲ ਕੈ ਅਰ ਆਏ ਹੁਤੇ ਸੋ ਸਭੈ ਇਹ ਮਾਰੇ ਮਾਟੀ ਕੇ ਧਾਮ ਤੁਮੈ ਛਡਵਾਏ ਕੈ ਕੰਚਨ ਕੇ ਅਬ ਧਾਮ ਸਵਾਰੇ ਸਵਈਆ ਜੋ ਜਾ ਬੈਨ ਕਹਿ ਸਲੀ ਧਾਰ ਤੋ ਸਭ ਕੇ ਮਨ ਮੈਂ ਸੱਚ ਆਇਓ ਯਾਹੀ ਹਨਿਓ ਬਗ ਔਰ ਅਗਾਸੁਰ ਯਾਹੀ ਚੰਡੂਰ ਬਲੀ ਬਿਦ ਕਾਇਓ
ਕੰਸ ਤੇ ਇੰਦਰ ਨਾ ਜੀਤ ਸਕਿਓ, ਇਨ ਸੋ ਗਹਿ ਕੇਸਨ ਤੇ ਪਟਕਾਇਓ, ਕੰਚਨ ਕੇ ਅਬ ਧਾਮ ਦੀਏ, ਕਹਿ ਸ੍ਰੀ ਬ੍ਰਜਨਾਥ ਸਹੀ ਪ੍ਰਭ ਪਾਇਓ, ਸਵਈਆ ਐਸੇ ਦਿਵਸ ਬਤੀਤ ਕੀਏ, ਸੁਖ ਸੋ ਦੁਖ ਪੈ ਕਿਨੂ ਨਹੀਂ ਪਾਇਓ, ਕੰਚਨ ਧਾਮ ਬਣੇ ਸਭ ਕੇ ਸੋ ਨਿਹਾਰ ਜਿਨੇ ਸਿਵ ਸੋ ਲਲਚਾਇਓ, ਇੰਦਰ ਤਿਆਗ ਇੰਦਰਪੁਰੀ, ਸਭ ਦੇਵਨ ਲੈ ਤਿਨ ਦੇਖਣ ਆਇਓ, ਦੁਆਰ ਵਤੀ ਹੂੰ ਕੋ ਸਿਆਮ ਬਣੇ, ਜਦਰਾਏ ਭਲੀ ਬਿਧ ਬਿਉਤ ਬਣਾਇਓ, ਇਤ ਸ੍ਰੀ ਦਸਮ ਸਕੰਦੇ ਬਚਿੱਤਰ ਨਾਟਕ ਕ੍ਰਿਸ਼ਨ ਅਵਤਾਰ ਧਿਆਇ ਸਮਾਪਤ, ਆਥ ਬਲਭਦਰ ਵਿਆਹ ਦੋਹਰਾ, ਐਸੇ ਕ੍ਰਿਸ਼ਨ ਬਤੀਤ ਬਹੁ ਦਿਵਸ ਕੀਏ ਸੁਖਮਾਨ, ਤਬ ਲਗ ਰੇਵਤੀ ਭੂਪ ਏਕ, ਹਲੀ ਪਾਏ ਗਏ ਆਨ, ਨਾਮ ਰੇਵਤੀ ਜਾਹ ਕੋ, ਮਮ ਕੰਨਿਆ ਕੋ ਨਾਮ, ਕਹਿਓ ਭੂਪ ਸੋ ਪ੍ਰਸਾਨ ਵੈ, ਤਾਹਿ ਬਰ ਬਲਰਾਮ ਸਵਈਆ, ਭੂਪ ਕੀ ਜੋ ਸੁਨ ਕੈ ਬਤੀਆ, ਬਲਰਾਮ ਕਨੋ ਚਿਤ ਮੈਂ ਸੁਖ ਪਾਇਓ, ਵਿਆਹ ਕਜੋਰ ਸਮਾਜ ਸਭੈ, ਤੇ ਵਿਆਹ ਕੇ ਕਾਜ ਤਬੈ ਉਠਤਾਇਓ, ਵਿਆਹ ਕੀਓ ਸੁਖ ਪਾਏ ਕਨੋ, ਬਹੁ ਬਿਪਨ ਲੋਕਨ ਦਾਨ ਦਿਵਾਯੋ, ਐਸੇ ਵਿਆਹ ਹੁਲਾਸ ਵਢਾਈ ਕੈ, ਸਿਆਮ ਭਨੇ ਆਪਣੇ ਗ੍ਰਹਿ ਆਇਓ, ਚੌਪਈ ਜਬ ਪੀਤਰੀ ਕੀ ਔਰ ਨਿਹਾਰਿਓ, ਛੋਟੇ ਹਮ ਇਹ ਵੱਡੀ ਵਿਚਾਰਿਓ, ਤੇਹ ਕੇ ਹਲ ਲੈ ਕੰਧੇ ਧਰਿਓ, ਮਨ ਭਾਵ ਤਾਕੋ ਤਨ ਕਰਿਓ ਦੋਹਰਾ, ਵਿਆਹ ਭਇਓ ਬਲ ਦੇਵ ਕੋ, ਨਾਮ ਰੇਵਤੀ ਸੰਗ, ਸੋ ਕਾਵ ਸਿਆਮ ਪੂਰਨ ਭਇਓ, ਤਬੀ ਕਥਾ ਪ੍ਰਸੰਗ, ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥ ਕ੍ਰਿਸ਼ਨ ਅਵਤਾਰੇ ਬਲਭਦ ਵਿਆਹ ਵਰਣਨੰਗ, ਆਥ ਰੁਕਮਨ ਵਿਆਹ ਕਥਨੰਗ ਸਵਈਆ, ਬਲ ਰਾਮ ਕੋ ਵਿਆਹ ਪਇਓ, ਜਬ ਹੀ ਮਿਲ ਕੈ ਨਰ ਨਾਰ ਤਬੈ ਸੁਖ ਪਾਇਓ, ਸ੍ਰੀ ਬ੍ਰਜਨਾਥ ਕੇ ਵਿਆਹ ਕੋ, ਕਬ ਸਿਆਮ ਕਹਿ ਜੀਅਰਾ ਲਲਚਾਇਓ, ਭੀਖਮ ਵਿਆਹ ਉਤੇ ਦੋਹਤਾ ਕੋ, ਰਚਿਓ ਅਪਨੋ ਸਭ ਸੈਨ ਬੁਲਾਇਓ, ਮਾਨੋ ਆਪਣੇ ਵਿਆਹ ਕੋ, ਜਦ ਵੀਰ ਭਲੀ ਬਿਧ ਬਿਉਤ ਬਣਾਇਓ ਸਵਈਆ, ਭੀਖਮ ਭੂਪ ਵਿਚਾਰ ਕੀਓ ਦੋਹਤਾ, ਇਹ ਸ੍ਰੀ ਜਦ ਵੀਰ ਕੋ ਦੀਜੈ, ਜਾ ਤੇ ਭਲੋ ਨਾ ਕਛੂ ਕਾਹੂ ਹੈ, ਹਮ ਸਿਆਮ ਲਹਿ ਜਗ ਮੈਂ ਜਸ ਦੀਜੈ, ਤਉ ਲਗ ਆਏ ਗਏ ਰੁਕਮੀ, ਰਿਸ ਬੋਲ ਉੱਠਿਓ ਸੋ ਪਿਤਾ ਕਸ ਕੀਜੈ, ਜਾ ਕੁਲ ਕੀਨ ਬਿਵਾਹਤ ਹੈ, ਹਮ ਤਾਂ ਦੋਹਤਾ ਦੈ ਕਹਾ ਜਗ ਜੀਜੈ, ਰੁਕਮੀ ਬਾਚ ਨਿਰਪ ਸੋ ਸਵਈਆ, ਹੈ ਸਸ ਪਾਰ ਚੰਦੇਰੀ ਮੈਂ, ਵੀਰ ਸੁਤਾਹਿ ਵਿਆਹ ਕੇ ਕਾਜ ਬੁਲਈਐ, ਗੁਜਰ ਕੋ ਕਹਿਓ ਦੈ ਦੋਹਤਾ, ਜਗ ਮੈਂ ਸੰਗ ਲਾਜਨ ਕੇ ਮਰ ਜਈਐ, ਸ੍ਰੇਠ ਏਕ ਬੁਲਾਏ ਭਲੋ, ਦਿਜ ਤਾਹਿ ਕਲਿਆ ਮਨ ਕਾਜ ਬਿਠਈਐ, ਵਿਆਹ ਕੇ ਜੋ ਬਿਦ ਬੇਦ ਲਿਖੀ, ਦੋਹਤਾ ਸੋ ਕੈ ਬਿਦ ਤਾਹਿ ਕੋ ਦਈਐ, ਸਵਈਆ ਜੋ ਸੁਨ ਕੈ ਸੁਤ ਕੀ ਬਤੀਆ, ਨਿਰਭ ਬਾਮਨ ਤਾਹਿ ਕੋ ਲੈਨ ਬਿਠਾਇਓ, ਦਇਆ ਦਿਜ ਸੀਸ ਚਲਿਓ ਉਤ ਕੋ, ਦੋਹਤਾ ਭੂਪਤ ਕੀ ਸੁਨ ਪਾਇਓ, ਸੀਸ ਤੁਨੈ ਕਵ ਸਿਆਮ ਭਨੈ, ਤਿਨ ਨੈਨਨ ਤੇ ਅਤ ਨੀਰ ਬਹਾਇਓ, ਮਾਨੋ ਆਸਹ ਕੀ ਕੱਢ ਗੀ ਜਾਰ, ਸੁੰਦਰ ਰੂਖ ਸੋ ਹੈ ਮੁਰਝਾਇਓ, ਰੁਕਮੀ ਬਾਚ ਸਖੀਨ ਸੋ ਸਵਈਆ, ਸੰਗ ਸਹੇਲਨ ਬੋਲਤ ਭੀ ਸਜਨੀ, ਪ੍ਰਣ ਏਕ ਅਭੈ ਕਰ ਹਉ, ਕਿਤੋ ਜੋਗਨ ਭੇਸ ਕਰੋ, ਤਜ ਦੇਸ ਨਹੀਂ ਬਿਰਹਾਗਨ ਸੋ ਜਾ ਰਹੋ, ਮੋਰ ਪਿਤਾ ਹੱਠ ਜੋ ਕਰ ਹੈ, ਤੋ ਬਸੇਖ ਕਹਿਓ ਬਿਖ ਖਾ ਮਰ ਹੋ, ਦੋਹਤਾ ਨਿਰਪ ਕੀ ਕਹਿਓ ਨਾ, ਤੇਹ ਕੋ ਬਰ ਹੋ ਤੋ ਸਿਆਮੀ ਕੋ ਬਰ ਹੋ, ਦੋ ਔਰ ਵਿਚਾਰ ਸੁਮਨ ਬਿਖੈ, ਕਰੋ ਏਕ ਉਪਾਏ, ਪਤਿਆ ਦੈ ਕੂ ਭੇਜੋ, ਪ੍ਰਭ ਦਾ ਹੈ ਸੁਧ ਜਾਏ, ਇਹ ਚਿੰਤਾ ਕਰ ਚਿਤ ਬਿਖੈ, ਏਕ ਦਿਜ ਲੈ ਬੁਲਾਏ, ਬਹੁ ਤਨ ਦੇ ਤਾਕੋ ਕਹਿਓ, ਪ੍ਰਭ ਦੈ ਪਤਿਆ ਜਾਏ, ਰੁਕਮੀ ਪਾਤੀ ਪੱਠੀ ਕਾਨ ਪ੍ਰਾਤ ਸਵਈਆ, ਲੋਚਨ ਚਾਰ ਵਿਚਾਰ ਕਰੋ, ਜਿਨ ਬਾਜਤ ਹੀ ਪਤਿਆ ਉਠ ਧਾਵ ਹੋ, ਆਵਤ ਹੈ ਸਸਪਾਲ ਇਤੈ, ਮੋਹਿ ਵਿਆਹਨ ਕੋ ਪ੍ਰਭ ਢੀਲ ਨ ਲਾਭ ਹੋ, ਮਾਰ ਇਨੈ ਮੋਹ ਜੀਤ ਪ੍ਰਭੂ, ਚਲੋ ਦੁਆਰ ਵਤੀ ਜਗ ਮੈਂ ਜਸ ਪਾਵ ਹੋ, ਮੋਰੀ ਦਸਾ ਸੁਨ ਕੇ ਸਭ ਯੋ ਕਬ ਸਿਆਮ ਕਹਿ ਕਰ ਪੰਖਨ ਆਵ ਹੋ ਸਵਈਆ, ਹੇ ਪਤ ਚੌਦਹ ਲੋਕਨ ਕੇ ਸੁਨਿਐ ਚਿਤ ਦੈ ਸੋ ਸੰਦੇਸ਼ ਕਹੇ ਹੈ, ਤੇਰੇ ਬਿਨਾ ਸੋ ਅੰ ਅਰ ਕ੍ਰੋਧ ਵੱਢਿਓ ਸਭ ਆਤਮ ਤੀਨ ਬਹੇ ਹੈ, ਜੋ ਸੁਨਿਐ ਤ੍ਰਿਪਰਾਰ ਤੇ ਆਦਿਕ ਚਿਤ ਬਿਖੇ ਕਬਹੂ ਨਾ ਚਹੇ ਹੈ, ਬਾਜਤ ਹੀ ਪਤੀਆ ਉਠ ਆਵ ਹੋ, ਜੂ ਵਿਆਹ ਬਿਖੈ ਦਿਨ ਤੀਨ ਰਹੇ ਹੈ, ਦੋਹਰਾ ਤੀਨ ਵਿਆਹ ਮੈਂ ਦਿਨ ਰਹੇ, ਇਉਂ ਕਹੀਐ ਦਿਜ ਗਾਥ ਤਜ ਬਿਲੰਬ ਆਵ ਪ੍ਰਭੂ, ਪਤੀਆ ਪੜ ਦਿਜ ਸਾਧ ਸਵਈਆ, ਆਉ ਜਦ ਵੀਰ ਸੋ ਜੋ ਕਹਿਓ, ਤੁਮਰੇ ਬਿਨ ਦੇਖ ਨਿਸਾਡਰ ਆਵੈ, ਬਾਰ ਹੀ ਬਾਰ ਅਦ ਆਤਰ ਹੋਵੈ, ਤਨ ਤਿਆਗ ਕਹਿਓ ਜੀ ਮੋਰ ਪਰਾਵੈ, ਪ੍ਰਾਚੀ ਪ੍ਰਤਸ ਪੈਓ ਸਸ ਪੂਰਨ ਸੋ, ਹਮ ਕੋ ਅਤਸ ਕਰਤਾਵੈ, ਮੈਨ ਮਨੋ ਮੁਖ ਕਾਰਨ ਕਹਿ, ਮੋ ਤੁਮਰੇ ਬਿਨ ਆਏ ਹਮੂ ਡਰ ਪਾਵੈ ਸਵਈਆ,
लाग रहो तो और श्याम जी मैं एह बेर बेर कनी हटके कान श्याम की बंक बिलोकन फास के संग फसे सो नहीं छुटके नहीं नायक मुरार मुरा हमरे तोहे मूर्त हिरन की अटके कब श्याम पने संग लाज के आज पै दो नैन बटा नटके साज दयो रथ बामन को बहुते धन दय ते चित बढ़ायो श्री ब्रजनाथ लियावन काज पठ्यो चित मैं तिन हो सुख पायो जौ सो ले पतिया कै चल्यो सो प्रबंध कथा के श्याम सुनायो मानो पौन के गौन हो ते सताब दय श्री जद वीर पयायो सवैया श्री ब्रजनाथ को बास जहां सु कहे कब श्यामपुरी अतनीकी बजर खचे आर लाल जवाहर जो जग अत ही सो मनी की कौन सराह करे ते की तुम ही ना कहो ऐसी बुद्ध किसी की शेषन शेष जलेश की और सुरेशपुरी जे अगज फीकी दोहरा ऐसी पुरी निहार के अतचित हरख बढ़ाए श्री ब्रजपात को ग्रह जहां तह देज पहुंचो जाए सवैया देखत ही ब्रजनाथ दजोतम ठांड पै उठ आगे बुलायो लै दिज आगे धरी पतिया ते बाजत ही प्रभु जी सुख पायो स्यंदन सा चढ़ो अपने सो संग लयो मनो पौन हो धायो मानो शुद्धातर होए अति मृग झुंडत के उठ के हर धायो सवैया इत श्याम जो स्यंदन सा चढ़ो ओद लै ससपाल कनौंद ले आयो आप तसो इनहू सुन कै पुर द्वार बजार सो जो थे सो बनायो सैन बनाए भले तेर मातक आगे ते लैन को तायो श्याम भने सब ही पटवा अपने मन में अत ही सुख पाय सवैया और बड़े निर्भ आवत पे चितरंग चमू सो घनी संग लै कै हेरन ब्याह रुकमन को अत ही चित मै सो हलास बढ़ा कै भेर घनी सहनाय संगी रण और तोरीहीन बजाय कै श्याम इते शब आवत भयो कब श्याम पने तिन कारण क्षय कै श्याम बने जो वेद के बीज लिखी वेद ब्याह की सो दो कीनी मंत्र सो अब मंत्र कै पू फेरन की सो पवित्र कै दीनी और जित दिज सेठ होते तिन को अत ही दशना तिन दीनी बेदी रची भली भंत है सो जद वीर बिना सब लागत हीनी सवैया तौही लाओ लै के संग परोहत देवी की पूजा की काज सधारी स्यंदन पै चढ़वाए तबै ते पाछे चले ते की पट भारी या बिद देख प्रताप कनो मुख ते रुक मैं बैन चारे राखी प्रभु पात मोर भली बेद ध्यान कहो अब भाग हमारे चापई जब रुकमन ते मंदर गई दुख संग बेबलत ही पई तिन इव रोए शिवा संग ररियो उतो ते मोए ही बर सरियो सवैया दूर दई सखियां कर कै कर लीन छुरी कहो काद करे हाँ मैं बहु सेव शिवा की करी तेह ते सब हो सो यही फल पाए हाँ मैं बहु सेव शिवा की करी तेह ते सब हो सो एह फल पै हो प्राण धाम पठो जम के एह देहरे ऊपर पाप चढ़ हो कह एह को रिजवाए अबै मरबो हर को एह ते बर पै हो देवी जू बासवैया देख दसा ते की जगमात प्रताशव ता कहो हस ऐसे श्याम की बाम ते अपने चित करो दुजता पुन रंच न कैसे जो सिस पाल कह है चित मैं न वह सो तह की सो रुचैस होय है अवास सो सुन री कब श्याम कह तुमरे जी जैसे दोहरा जो बर लै के सिवा ते प्रसन्न चली हुए चेत स्यंदन पै चढ़ मन बिखै चाहे श्री जात पद मित सवैया चढ़ी जात होती सो स्यंदन पै ब्रजनाग दृष्ट बिखै कर कै आर सतरन सैन निहार कनी तेह ते नहीं श्याम भने डर कै प्रभ आए पर ते मत बिखै एह लेत हो रे इम उचर कै बल धार लई रथ पीतर डार मुरार तबे भैया धर कै सवैया डार कमन स्यंदन पै सब सूर पाद सुनाई जात हो रे ए अब को अब लै एह कह रुक में अब देखत पाई पौर कह जे सूर बिखै सो यह छिडाय न मांड लड़ाई आज सब मर हो डर हो ने श्याम पने मोहे राम दुहाई सवैया जो बतिया सुन कह ते की सब आए पर अत क्रोध बढ़ा कै रोस परे पट ठोक बुझा कब श्याम कह अत क्रोध दहवै कै भेरी घनी शहनाय सिंगे राना धुंध आत ताल जाके
ਸੋ ਜਦ ਵੀਰ ਸੁਰਾਸਨ ਲੈ ਛਿਨ ਬੀਜਦਾ ਜਮ ਲੋਕ ਪਠਾ ਕੇ ਸਵਈਆ ਜੋ ਪਟ ਕਾਹੂ ਤੇ ਨਕ ਡਰੇ ਨਹਿ ਸੋ ਰਿਸਕੈ ਤੇ ਸਮੋਹੇ ਆਏ ਗਾਲ ਬਜਾਏ ਬਜਾਇਕ ਧੁੰਦਬ ਜੋ ਕੰਨ ਸਾਮਨ ਕੇ ਕਹਿ ਰਾਏ ਸ੍ਰੀ ਜਦ ਵੀਰ ਕਿਬਾਨ ਛੁੱਟੇ ਨਾ ਟਿੱਕੇ ਪਲ ਏਕ ਤਾਂ ਠਹਿਰਾਏ ਏਕ ਪਰੇ ਹੀ ਕਰਾਹਤ ਬੀਰ ਬਲੀ ਇੱਕ ਅੰਤ ਕਿ ਧਾਮ ਸਿਧਾਏ ਸਵਈਆ ਸੀ ਨਿਹਾਰ ਦਸਾ ਦਲ ਕੀ ਸਸਪਾਲ ਤਬਰ ਸੇ ਆਪੇ ਆਇਓ ਆਏ ਕਿ ਸਿਆਮ ਸੁਹ ਸੁ ਕਹਿਓ ਨਾ ਜਰਾ ਸਿੰਧ ਹੋ ਜੋ ਤੋਹੇ ਸੁਭਗਾਯੋ ਜੋ ਬਤੀਆ ਕਹਿ ਕੇ ਕਸ ਕੈ ਤਨ ਕਾਨ ਪ੍ਰਮਾਨ ਲੋ ਤਾਨ ਚਲਾਇਓ ਮਾਨੋ ਕਰੋ ਸਭ ਤੇ ਕੋ ਸੁਪ੍ਰਤਾਸ਼ ਵੈ ਸਿਆਮ ਕੇ ਉਪਰ ਧਾਇਓ ਦੋਹਰਾ ਸੋ ਸਰਿਆਵਤ ਦੇਖ ਕੈ ਕੁਰਤ ਧੋਏ ਬ੍ਰਜਨਾਥ ਕੱਟ ਮਾਰਗ ਭੀਤਰ ਦਇਓ ਏਕ ਬਾਨ ਕੇ ਸਾਧ ਸਵਈਆ ਸਰ ਕਾੜਕ ਸੰਧਨ ਕਾਟ ਦਇਓ ਅਰ ਸੂਤ ਕੋ ਸੀਸ ਦਇਓ ਕੱਟ ਕੈ ਅਰ ਚਾਰੋ ਹੀ ਅਸਵਨ ਸੀਸ ਕੱਟੇ ਬਹੁ ਢਾਲਨ ਕੇ ਤਬ ਹੀ ਝਟ ਕੈ ਫਿਰ ਦੌਰ ਚਪੇਟ ਚਟਾ ਕਹਨਿਓ ਗਿਰ ਗਇਓ ਜਬ ਚੋਟ ਲੱਗੀ ਭੱਟ ਕੈ ਤੁਮ ਹੀਨ ਕਹੋ ਭੱਟ ਕੌਣ ਬੀਓ ਜਗ ਮੈਂ ਜੋ ਸਿਆਮ ਜੂ ਸੋ ਅੱਟ ਕੈ ਸਵਈਆ ਚਿਤ ਮੈਂ ਜਿਨ ਧਿਆਨ ਧਰਿਓ ਹਿਤ ਕੈ ਸੋ ਪ੍ਰੀ ਸੋ ਸੋ ਸ੍ਰੀ ਪਤ ਲੋਕੇ ਕੋ ਸਟਕਿਓ ਪਗ ਰੋਪ ਜੋ ਅਟਕਿਓ ਪ੍ਰਭ ਸੋ ਕਬ ਸਿਆਮ ਕਹਿ ਪਲ ਸੋ ਨਾ ਟਿਕਿਓ ਅਟਕਿਓ ਜੋ ਪ੍ਰੇਮ ਸੋ ਬੇਦ ਕੈ ਲੋਕ ਚਲਿਓ ਤਿਨ ਕਹੋ ਨਾ ਕਿਨਹੀ ਹਟਕਿਓ ਜੇ ਨਾਇਕ ਵਿਰੋਧੀ ਸੋ ਸਟਕਿਓ ਨਰ ਸੋ ਸਭ ਹੀ ਭੂਕ ਮੋ ਪਟਕਿਓ ਸੋਈਆ ਫੌਜ ਬਿਦਾਰ ਘਨੀ ਬ੍ਰਜਨਾਥ ਬਿਮੁਸ਼ਤ ਕੈ ਸਪਾਲ ਗਿਰਾਇਓ ਔਰ ਜਿਤੇ ਦਲ ਠੰਡ ਹੋਤੋ ਸੋ ਦੇਖ ਦਸਾ ਕਰ ਪ੍ਰਾਸ ਪਰਾਇਓ ਫਿਰ ਰਹੇ ਤਿਨਕੋ ਬਹੁ ਬਾਰ ਕੋ ਫਿਰ ਜੁੱਧ ਕੇ ਕਾਜ ਨ ਆਇਓ ਤਾਂ ਰੁਕਮੀ ਦਲ ਲੈ ਬਹੁਤੋ ਸੰਗ ਆਪਣੇ ਆਪ ਹੀ ਜੁੱਧ ਕੋ ਧਾਰ ਸਵਈਆ ਵੀਰ ਬੜੇ ਇਸ ਇਹ ਕੀ ਦੇਖ ਕੇ ਰਿਸੋ ਜਦ ਵੀਰ ਕੋ ਮਾਰਨ ਧਾਈ ਜਾਦ ਕਹਾ ਫਿਰ ਸਿਆਮ ਦਰ ਹਮਸੋ ਸਭ ਹੀ ਭਾਂਤ ਬੁਲਾਏ ਤੇ ਬ੍ਰਜਨਾਥ ਨੇ ਸਭ ਹੀ ਕਹਿ ਕੇ ਉਪਮਾ ਕਬ ਸਿਆਮ ਸੁਣਾਏ ਮਾਨੋ ਹੇਰ ਪਤੰਗ ਦੀਆ ਕੌ ਟੂਕ ਪਰੇ ਫਿਰ ਜੀਤ ਨੇ ਆਏ ਸਵਈਆ ਜਬ ਸੈਨ ਹਨਿਓ ਕਰ ਸਿਆਮ ਸਬੈ ਰੁਕਮੀ ਕੁਬ ਕਹਿ ਤਬ ਐਸੇ ਕਹਿਓ ਜਬ ਗੁਜਰ ਵੈ ਧਨ ਬਾਨ ਗਹਿਓ ਛਤਰਾ ਪਾਤ ਛਤਰਨ ਤੇ ਤੋ ਗਹਿਓ ਜਿਮ ਬੋਲ ਤੋ ਬਦ ਕਹਿ ਸਰ ਸਿਆਮ ਬਿਮੁਸ਼ਤ ਕਹਿ ਸੋ ਸਿਖਾ ਤੇ ਗਹਿਓ ਗਹਿ ਕਹਿ ਤਹਿ ਮੂਨ ਕਮੂਨ ਦੈ ਉਪਹਾਸ ਕਹਿ ਜਿਉ ਚੇਤ ਬੀਚ ਚਹਿਓ ਦੋਹਰਾ ਭਰਾਤ ਦਸਾ ਬਿਖ ਰੁਕਮੀ ਨੀ ਪ੍ਰਭ ਜੂ ਕਹਿ ਗਹਿ ਪਾਏ ਅਨਕ ਭਾਂਤ ਸੋ ਸਿਆਮ ਕਾਬ ਭਰਾਤ ਲੈ ਛਿਟਕਾ ਸਵਈਆ ਜੋ ਤਾਹ ਸਹਾਇ ਕੋ ਆਵਤ ਭੇ ਸੋ ਹਨੇ ਸਭ ਹੀ ਚਿਤ ਮੈਂ ਚਹਿ ਕੈ ਜੋ ਸੂਰ ਹਨਿਓ ਨਾ ਹਨਿਓ ਛਲ ਸੋ ਅਰੇ ਮਾਰ ਤੋਂ ਤੋ ਜੋ ਕਹਿ ਕੈ ਬਾ ਭੂਪ ਹਨੇ ਗਜਰਬਾਜ ਰਥੀ ਸਰਤਾ ਬਾਰ ਸਰੋਨ ਚਲੇ ਬਹਿ ਕੈ ਫਿਰ ਤਰੀਕ ਕਹਿ ਪਿਆ ਛੋਟ ਦਇਓ ਰੁਕਮੀ ਰਣਜੀਤ ਭਲੇ ਗਹਿ ਕੈ ਸਵਈਆ ਤੌਲੋ ਗਦਾ ਗਹਿ ਕੇ ਬਲਭਦਰ ਪਰਿਓ ਤਿੰਨ ਮੈਂ ਚਿਤ ਰੋਸ ਵਢਾਇਓ ਸਤਰੰਗ ਸੈਨ ਭਜਿਓ ਜੂ ਤਾਤ ਹੋ ਸਿਆਮ ਬਣੇ ਸਭ ਕਉ ਮਿਲਕਾਇਓ ਘਾਇ ਕਾ ਸੈਨ ਭਲੇ ਬਿਦ ਸੋ ਫਿਰ ਕੈ ਬ੍ਰਜ ਨਾਗ ਕੀ ਟਿਗ ਆਇਓ ਸੀਸ ਮੁੰਡਿਓ ਰੁਕਮੀ ਕੋ ਸੁਣਿਓ ਜਬ ਤੋਂ ਹਰਸਿਓ ਇਹ ਬੈਨ ਸੁਣਾਇਓ ਬਲਭਦਰ ਬਾਜ ਦੋਹਰਾ ਭਰਾਤਰੀਆ ਕੋ ਰਣ ਬਿਖੈ ਕਾਨ ਜੀਤ ਜੋ ਲੀਨ ਸੀਸ ਮੂੰਡ ਤਾ ਕੋ ਦਇਓ ਕਹਿਓ ਕਾਡ ਘਟ ਸੀਸ ਮੂੰਡ ਤਾ ਕੋ ਦਇਓ ਕਹਿਓ ਕਾਜ ਘਟ ਕੀਨ ਸਵਈਆ ਅੰਨ ਤੇ ਪੁਰ ਬਾਂਧ ਰਹਿਓ ਰੁਕਮੀ ਉਤ ਦਵਾਰਵਤੀ ਪ੍ਰਭ ਜੂਏ ਤੇ ਆਏ ਆਏ ਕਾਂਜੂ ਜੀਤਰੀਆ ਸਭ ਜੋ ਸੁਣ ਕੇ ਜਨ ਦੇਖਣ ਧਾਏ ਵਿਆਹ ਕੇ ਕਾਜ ਕੋ ਜੇ ਥੇ ਦਿਜੋਤਮ ਤੇ ਸਭ ਹੀ ਮਿਲ ਕੈ ਸੋ ਬੁਲਾਏ ਔਰ ਜਿਤੇ ਬਲ ਵੰਡ ਵੱਡੀ ਕਬ ਸਿਆਮ ਕਹਿ ਸਭ ਬੋਲ ਬਿਠਾਏ ਸਵਈਆ ਕਾਨ ਕੋ ਵਿਆਹ ਸੁਣੇ ਪੁਰ ਨਾਰਨ ਆਵਤ ਭੀ ਸਭ ਹੀ ਮਿਲ ਗਾਵਤ ਨਾਚ ਡੋਲ ਭਾਂਤ ਭਲੀ ਕਬ ਸਿਆਮ ਭਨੈ ਮਿਲ ਤਾਲ ਬਜਾਵਤ ਆਪਸ ਮੈਂ ਮਿਲ ਕੇ ਤਰਨੀ ਸਭ ਖੇਲਣ ਕੋ ਅਤ ਹੀ ਠੱਟ ਪਾਵਤ ਔਰ ਕੀ ਬਾਤ ਕਹਾਂ ਕਹੀਐ ਪਿਖ ਬੇ ਕਹੋ ਦੇਵ ਬਧੂ ਮਿਲ ਆਵਤ ਸਵਈਆ ਸੁੰਦਰ ਨਾਰ ਨਿਹਾਰਨ ਕੋ ਤਜ ਕੈ ਗ੍ਰਹਿ ਜੋ ਇਹ ਕੌਤਕ ਆਵੈ ਨਾਚਤ ਕੂਦਤ ਭਾਂਤ ਭਲੀ ਗ੍ਰਹਿ ਕੀ ਸੁਧ ਔਰ ਸਭੈ ਬਿਸਰਾਵੈ ਦੇਖ ਕੇ ਵਿਆਹ ਕੀ ਰਚਨਾ ਸਭ ਹੀ ਆਪਣੋ ਮਨ ਮੈਂ ਸੁਖ ਪਾਵੈ ਐਸੀ ਕਹੇ ਬਲ ਜਾਹਿ ਸਭੈ ਜਬ ਕਾਨ ਕੋ ਦੇਖ ਸਭੈ ਲੁਲਚਾਵੈ ਸਵਈਆ ਜਬ ਕਾਨ ਕੇ ਵਿਆਹ ਕੋ ਬੇਦੀ ਰਚੀ ਪੁਰ ਨਾਰ ਸਭੈ ਮਿਲ ਮੰਗਲ ਗਾਇਓ ਨਾਚ ਦੇ ਭੇ ਨਟੂਆ ਤੇ ਠੌਰ ਮਰਦੰਗਨ ਤਾਲ ਭਲੀ ਬਿਦ ਦਿਆਇਓ ਕੋਟ ਕੰਤੂਹਲ ਹੋਤ ਭਏ ਅਰ ਬੇਸਨ ਕੇ ਕਛ ਅੰਤ ਨ ਆਇਓ ਜੋ ਇਹ ਕੌਤਕ ਦੇਖਣ ਕੋ ਚਲ ਆਇਓ ਹੋਤੋ ਸਭ ਹੀ ਸੁਖ ਪਾਇਓ ਸਵਈਆ ਏਕ ਬਜਾ
जावत बेन सकी एक हाथ लिए सखी ताल बजावे नाचत एक भली बिद सुंदर सुंदर एक भली बिद गावे झांजर एक मृदंग के बाजत आए भले एक हाव दिखावे पाए करे एक आए तब चित केर निवारन मोद बढ़ावे सवैया बारनी के रस संग शके जय बैठे कृष्ण हुलास बढ़क कुंकम रंग रंगे पटवा पटवा अपने अत आनंद कह कह मंगन लोगन देत कनो तन श्याम पने अत ही नचवै कह रीज रहे मन मैं सब ही पुन श्री जद वीर की ओर चिता के सवैया वेद के बीज लिखी बेद ज्यो जद वीर ब्याह ते बिद कीनो जो रुकमी ते भली बेद कै रुक मन्ने को पुन जीत कलीनो जीत की बतिया सुन के अत पीतर मोद बढ़ पुर कीनो श्याम बन ए कौतुक कै सब ही जद वीर न को सुख दीन सवैया सुख मान के माए पियो जल वार कै औ दिज लोकन दान दी है ऐसे कहो सब ही भूको सुख आज सब हम लूट लियो है आज हुलास भयो सजनी उमग्यो न रह कहो मोर हियो है आज के दिवस हूँ है पै बाल जाओ अरे जब मोसोत ब्याह कियो है एत श्री दसम स्कंदे विचित्र नाटकी कृष्ण अवतारे रुक्मणी हरन एत ब्याह करन वर्णन त्याए।